جی دوستو السلام علیکم، آپ کا دوست آپ کو سجدہ محمد ذوالقرن، میں آپ دوستوں کے ساتھ لائیو سیگمنٹ میں حاضر ہو گیا ہوں جی۔ بہت ہی اچھی چھتوں پہ شیخوپورہ کی جو کہ چیمپئن ہوئی، ان تمام چھتوں پہ آج وزٹ ہوگا آپ تمام دوستوں کے ساتھ لائیو سیگمنٹ میں۔ اور آپ تمام دوستوں کو سب سے پہلے تو میں یہ بتاتا چلوں، جن جن دوستوں کے جن جن استادوں کے کبوتر ضائع ہوئے اسوں میں، ان سے میں اظہار افسوس کرتا ہوں۔ اور پھر دوسرے نمبر پہ جیتنے والی چھتوں کو مبارکباد پیش کرتا ہوں۔ اور شیخوپورہ میں جی 4 روزہ ٹورنامنٹ اٹھایا گیا، اسوے 2019 کا ایوریج ٹورنامنٹ تھا، ان میں جو چھتیں ون ہوئی، آج ان تمام 5 چھتوں پہ وزٹ ہوگا۔ جو 5 چھتیں چیمپئن قرار پائی اس ٹورنامنٹ میں، 5 انعامات تھے، ان 5 انعامات کی چھتوں پہ آج وزٹ ہوگا۔ آج جس چھت پہ سب سے پہلے میں آیا ہوں، یہ چھت ہے جی عدنان گجر صاحب کی، رفاقت ڈوگر کے نام سے چھت ہے، اور عدنان صاحب کی چھت ہے، بہت مشہور چھت ہے شیخوپورہ میں۔ اور یہ چھت 4th نمبر پہ آئی ہے بہت ہی اچھی ایوریج کے ساتھ۔ اور عدنان بھائی سے پوچھیں گے کہ جناب کیا ایوریج آئی ہے، کیا اپنا ایوریج ہے، کیا کبوتروں کی ٹائمنگ رہی ہے، کیا موسم کی صورتحال رہی ہے، ان کے متعلق آپ تمام دوستوں کو انفارمیشن لیں گے عدنان بھائی سے، اور ان سے پوچھیں گے کہ کبوتروں کی کیا صورتحال ہے، اور دوسری چھتوں کی بھی پوچھیں گے کیسا صورتحال ہے، کیونکہ شوق سب کا ہی خراب ہوا، تقریباً سب کا ہی شوق خراب ہوا ہے۔ تو پوچھتے ہیں، آئیے ملاقات کرتے ہیں ان سے۔ جی السلام علیکم عدنان بھائی۔ وعلیکم السلام جی، کیا حال ہے جناب عدنان بھائی؟ ٹھیک ٹھاک ٹھیک ٹھاک اپنا بات جی دعا۔ اچھا عدنان بھائی، کی صورت حال رہی شوق دی؟ سب تو پہلے تو تسی دسو موسم دی صورت حال مطابق تھوڑا جہا، شوق کس طرح دا مشکل پیش آیا؟ بہت زیادہ جڑا موسم نے تنگ کیتا ہے اس بار، سارے بھراواں نوں سارا شوق ہی تقریباً، بہت بہت اچھے جانور جڑے نے جایا ہوئے دے وچ، تقریباً بہت اچھی چھتاں جڑیاں کسے نام چی نہیں آ سکیاں، کیوں نہ ہی نہیں انہوں کا بنیا کسی چیز نہ فائنل کھیڈ سکیاں نے جی موسم کی وجہ تو۔ پر اسی بھی موسم کی وجہ تو 5 کبوتر اپنے بھی جائے ہوئے ہیں ساڈے، بھی ایک دن نہیر چلیا جس دن، اس دن 2 نہیں بیٹھے جی، کل اپنے 3 کبوتر نہیں بیٹھے، پھر بھی وہ باوجود بھی اللہ پاک کا شکر ہے، پھر بھی 4th پوزیشن سے رہے ہیں، 4 کپاں کے پکھی والا کپ ون ڈے اڈیا، وہ 3rd پوزیشن سی ساری، 3rd پوزیشن سی۔ ٹوٹل ایوریج نام بھائی اپنی کنی بنی سی 4 دن کی؟ اپنی ٹوٹل ایوریج بنی ہے اپنی 206 گھنٹے بنی، 206 گھنٹے، ماشاء پھر بھی ٹھیک ہے، تقریباً دوسری ویڈی چھتوں نالوں ماشاء اللہ اپنی چھت بڑی اچھی نمبر چ آ گئی ہے، اللہ پاک کا شکر ہے۔ پچھلی دفعہ اللہ پاک کا شکر سی کبوتر جایا نہیں ہوئے جی، وہ کبوتر بھی پورے رہے ہیں، 350 گھنٹہ بنیا سی پچھلی دفعہ، چیمپئن ہوئے اسی 7-8 کپاں کے صحیح پچھلے اصل کے، اس واری تقریباً اسی وہ اپنے کبوتر نہیں ویچ پائے جڑے کبوتر ساڈے سن پچھلے اصل چیمپئن ہوئے، موسم خراب دی وجہ تو جی، کبوتر وہ شام لیٹ نکلتے سن، موسم خراب ہو جاندے سی، اس وجہ تو اسی کبوتر نہیں پا سکے ویچ، بالکل پھر بھی من خرائی جاندا کبوتر باز آ کے یار اچھے کبوتر نہیں ڈا سکے، لیکن پھر بھی چلو اللہ پاک نے عزتاں رکھیاں، بڑی گل ہے، پھر اللہ پاک دا شکر، کل وی جڑے کبوتر 2 پائے نے اسی انہاں نوں بالکل پلٹا آ کے خالی کر کے، صبح نوں تقریباً کبوتر اتنے نہ جان، کبوتر جلدی ٹائم نہ بہ ٹائم نہ بہ جان، بالکل تو کبوتروں کی پرواز اس وجہ تو اسی وہ بازیاں چ نہیں پا سکے انہاں کبوتراں نوں، بالکل تے اپنا ایسے میں شیخوپورہ دی ٹاپ چھتاں سنوں دے ماشاءاللہ تقریباً تہاڈی 4th نمبر دی پوزیشن آئی، کیسا محسوس ہوندا ہے بازیاں چ ونر ہو جانا، ایک احساس ہوندا ہے بندے نوں بڑی محنت کر کے اوندا پھل مل جانا، تے او احساس بھی ماشاءاللہ بڑا زبردست ہوندا ہے کبوتر بازی واسطے، تے ایک چیز ہوندی ہے کہ انعام جلدی وصول ہو جانا، انہاں متعلق تہاڈا کی خیال ہے، انعام جلدی وصول ہونے چاہیے؟ ہاں جی، جو دیکھو جنہاں نے انٹریاں دینیاں جڑے بھرا جیتدے نے انہاں بھراواں نوں انعام ملنا چاہیے جلدی جی، کیونکہ اوہدا کی قصور ہے، اگر کئی چھتاں نے اسی بھی ہے جی جدو چھجیتار ہو جی دی ہے، دوسرے تیسرے دن چوتھے دن اسی کلیئر کر دیتا جا کے جی، یا انٹریاں نے آ بازیاں دے پیسے نے اپنے پھڑو جی، تو بقایا جڑے نہیں دے رہے انہوں چاہیے کہ پیسے ٹائم نال دینے چاہیے تاکہ شو خراب نہ ہوئے، شو خراب جڑا جتیا برا وہ محنت کرتے ہیں دن رات مار جاتے ہیں چھتاں دے اتنے اپنے کاروبار بھی خراب کرتے ہیں جی جی، پھر جا کے کوئی جیت ملتی تو جیت بھی انہوں نے نہ ملے بچارے تو وہ کی کرن پھر، بالکل جی ماشاء اللہ بڑے اچھے خیالات ہیں جی۔ چلو شو کروانا جی چیمپئن کبوتروں کا، جڑے کہ چیمپئن کبوتر کرا پائے ہیں انہوں کی چھت، تو میں چھت کا بھی ویو تمہیں دکھا چلا دوستوں، ایڈی خاص جی شیخوپورے جو چھتاں نے نا بہت بہت ہیوی، اونج دی چھت نہیں اے، چھت ہے جی انہاں دی، ٹھیک ہے جی، شوق ہے لیکن شوق بہترین ہے، پرندے بہت اچھے نے، پنڈے چھت ہے سائڈ تے، تے سائڈ تے چھت ہون دے نال نال ماشاء اللہ بڑا زبردست انہاں دی جڑی ایوریج پوزیشن رہی، پھر اس تو بعد کبوتر ماشاء اللہ بہت ہی اچھے شیخوپورے دے لحاظ نال چھڑدے نے، کیونکہ شیخوپورے اکثر چھتاں دے ایں دے کبوتر بریڈنگ والے نے، ٹھیک ہے
ਇਹ ਜੀ ਕਬੂਤਰ ਨੇ, ਇਹਨਾਂ ਦੇ ਚਾਰ ਕਬੂਤਰ ਰਹਿ ਗਏ ਨੇ ਬਕਾਇਆ ਇਹਨਾਂ ਦੇ ਨਾ। ਇੱਦਾਂ ਨਹੀਂ ਬਈ ਕਰੋ ਇਹਨਾਂ ਉੱਧਰ, ਇਹ ਦੇਖੋ ਨਾ ਮਾਸ਼ਾਅੱਲਾ ਇਹ ਕਬੂਤਰ ਨੇ ਜੀ ਜਿਹੜੇ ਮੌਸਮ ਦੀ ਜਿਹੜੀ ਤਬਾਹੀ ਦੇ ਵਿੱਚ ਸਾਰੇ ਜ਼ਾਇਆ ਹੋਏ, ਅਤੇ ਕਬੂਤਰ ਮਾਸ਼ਾਅੱਲਾ ਬਹੁਤ ਪਿਆਰੇ। ਕੱਲ੍ਹ ਤਿੰਨ ਕਬੂਤਰ ਨੇ ਇਹਨਾਂ ਦੇ ਬੈਠੇ ਕਬੂਤਰ ਮਾਸ਼ਾਅੱਲਾ, ਤੁਹਾਨੂੰ ਵੀਡੀਓ 'ਚ ਕਲੀਅਰ ਹੋ ਰਹੇ ਹੋਣਗੇ। ਮੈਂ ਕਬੂਤਰ ਪਕੜ ਕੇ ਤੁਹਾਨੂੰ ਦਿਖਾ ਦੇਣਾ ਕਿ ਕਿਸ ਤਰ੍ਹਾਂ ਦੇ ਕਬੂਤਰ ਮਾਸ਼ਾਅੱਲਾ ਉਡਾਉਂਦੇ। ਇੱਦਾਂ ਨਹੀਂ ਬਈ ਇਹ ਟੈਡੀ ਪਕੜੋ, ਜਰਾ ਟੈਡੀ ਦਾ ਸ਼ੌਕ ਕਰਾ ਜੀ। ਤਿੰਨੇ ਹੀ ਅਟੈਡ ਗਏ ਨੇ, ਦੂਸਰੇ ਤੇ ਆ ਜਰਾ, ਇਹ ਜਰਾ ਰੰਗ ਵਾਈਜ਼ ਵੀ ਜਰਾ ਸ਼ਕੀਨ ਹੈ, ਰਾਤ ਨੂੰ ਜਰਾ ਪਤਾ ਲੱਗ ਜਾਏਗਾ ਨਾ। ਇਹ ਦੇਖੋ ਜੀ ਇਹ ਬਾਜ਼ੀਆਂ 'ਚ ਕਬੂਤਰ ਉਡਾਏ ਗਏ ਨੇ, ਠੀਕ ਹੈ, ਬਹੁਤ ਹੀ ਅੱਛੇ ਕਬੂਤਰ। ਇਹ ਨਹੀਂ ਕਿਹਾ ਕਿ ਅਸੀਂ ਕਿਸੇ ਕੋ ਬੱਚਾ ਆਇਆ ਇਹਨਾਂ ਦਾ ਜੀ ਜੀ, ਜਾਂ ਅਸੀਂ ਕਿਸੇ ਕੋ ਲੈ ਕੇ ਆਏ ਜੀ ਜੀ। ਅਤੇ ਆਪਣਾ ਦਾਨੀ ਭਾਈ ਜਿਹੜਾ ਤੁਹਾਡਾ ਵੀ ਫੇਵਰੇਟ ਕਬੂਤਰ ਹੈ ਉਹ ਵੀ ਸ਼ੋਅ ਕਰਵਾਓ ਜਰਾ। ਇਹ ਦੇਖੋ ਮਾਸ਼ਾਅੱਲਾ ਆਪਣੇ ਸਾਰੇ ਹੀ ਫੇਵਰੇਟ ਨੇ, ਬਹੁਤ ਹੀ ਅੱਛੇ ਪਰਵਾਜ਼ੀ ਕਬੂਤਰ ਮਾਸ਼ਾਅੱਲਾ। ਅਤੇ ਸਟੈਂਪਾਂ ਵੀ ਤੁਹਾਨੂੰ ਦਿਖਾਈਏ, ਸਟੈਂਪ ਇਹਨੂੰ ਇੱਕ ਭਾਜੀ ਇਹ ਲਓ, ਠੀਕ ਹੈ ਜੀ, ਕਿਉਂਕਿ ਪਿੱਛੇ ਵੀ ਇਹਨਾਂ ਦੀ ਬਾਜ਼ੀਆਂ ਕਬੂਤਰ ਵਗੈਰਾ ਜ਼ਾਇਆ ਹੁੰਦੇ ਰਹੇ ਨੇ ਸਿਲਸਿਲੇ 'ਤੇ। ਆਹ ਕਬੂਤਰ ਮਾਸ਼ਾਅੱਲਾ ਬਹੁਤ ਹੀ ਪਿਆਰਾ ਕਬੂਤਰ, ਠੀਕ ਹੈ ਜੀ। ਫਿਰ ਆਹ ਦੇਖੋ ਦੋਸਤ, ਜਿਸ ਇਸ ਤਰ੍ਹਾਂ ਦੇ ਕਬੂਤਰ ਮੁੱਲਾ ਤਾਰਾਂ ਵਾਲੇ ਦੇ ਹੁੰਦੇ ਨੇ ਮੇਰੇ ਖਿਆਲ ਨਾਲ, ਟੈਡੀ ਕਬੂਤਰ ਉਸ ਦੇ ਮਾਮਲੇ 'ਚ, ਸਲਾਰੇ ਟਾਈਪ, ਬਹੁਤ ਹੀ ਅੱਛੇ ਕਬੂਤਰ ਮਾਸ਼ਾਅੱਲਾ। ਦਾਨੀ ਭਾਈ ਦੇ ਬਹੁਤ ਹੀ ਪਿਆਰੇ ਪਰਿੰਦੇ ਸਾਡੇ ਕੋਲ ਚੋਰੀ ਸਾਹਿਬ ਵਾਲੇ ਕਬੂਤਰਾਂ 'ਚੋਂ ਨੇ ਤਕਰੀਬਨ ਬਹੁਤੇ ਕਬੂਤਰ। ਅੱਛਾ ਅੱਛਾ, ਠੀਕ ਆ। ਅਤੇ ਮਾਸ਼ਾਅੱਲਾ, ਅੱਛਾ ਦਨਾਨ ਭਾਈ, ਕਬੂਤਰਾਂ ਦੀ ਪੋਜੀਸ਼ਨ ਕੀ ਰਹੀ ਹੈ ਐਵਰੇਜ ਦੇ ਸਿਲਸਿਲੇ ਦੇ ਨਾਲ? ਐਵਰੇਜ ਸਿਲਸਿਲੇ ਪਹਿਲੇ ਦਿਨ ਵੀ 65 ਬਣੇ ਘੰਟੇ। ਅੱਛਾ ਅੱਛਾ, ਦੂਸਰੇ ਦਿਨ? ਦੂਸਰੇ ਦਿਨ ਵੀ 65 ਬਣੇ, ਮਿੰਟ ਬਣਦੇ ਰਹੇ ਨੇ ਉੱਤੇ, 25 ਮਿੰਟ 30 ਮਿੰਟ ਬਣਦੇ ਰਹੇ ਨੇ, ਠੀਕ ਹੈ। ਅਤੇ ਚੌਥੇ ਦਿਨ ਕਬੂਤਰ ਹਨੇਰੀ ਪੈ ਗਈ ਸੀ ਤਕਰੀਬਨ 12 ਵਜੇ ਵਿੱਚ, ਹਾਂਜੀ ਜੀ, 1 ਵਜੇ ਨਾਲ 4 ਕਬੂਤਰ ਇਕੱਠੇ ਬਹਿ ਗਏ ਸਨ। ਅੱਛਾ, ਅਤੇ ਇਹ ਕਬੂਤਰ ਜਿਹੜਾ ਆਪਣਾ ਲੂੰਡਾ ਇਹ ਖੇਡ 'ਚ ਪੈ ਗਿਆ। ਅੱਛਾ ਅੱਛਾ, ਬਾਜ਼ੀਆਂ ਦੇ ਦੌਰਾਨ ਹੀ ਨਾ ਪਹਿਲੀ ਬਾਜ਼ੀ 'ਚ ਖੇਡ 'ਚ ਪੈ ਗਿਆ, ਪੱਲਾ ਵੱਜਦਾ ਸ਼ਾਮ ਦਾ ਹਨੇਰੇ ਦਾ ਲੱਗਾ ਹੋਇਆ ਕਬੂਤਰ ਜੀ ਜੀ, ਇਹਦੀ ਵਜ੍ਹਾ ਨਾਲ ਉੱਤੋਂ ਇਹ ਕਬੂਤਰ ਸਲਾਰਾ, ਦੂਸਰਾ ਜਿਹੜਾ ਜੀ ਜੀ ਸੂਰੀਆਂ 'ਚ ਆਪਣਾ ਜਿਹੜਾ, ਠੀਕ ਹੈ, ਇਹ ਕਬੂਤਰ ਦੇ ਪਰ ਝਾੜ ਗਿਆ ਵਿੱਚੋਂ। ਅੱਛਾ ਅੱਛਾ, ਇਹਦੀ ਵਜ੍ਹਾ ਤੋਂ ਅਸੀਂ ਕੋਈ ਥੋੜ੍ਹਾ ਜਿਹਾ ਮਸਲਾ ਬਣਦਾ ਰਿਹਾ ਦੋ ਕਬੂਤਰ ਟਾਈਮ ਬਹਿਣ ਨਾਲ। ਸਹੀ, ਐਵਰੇਜ ਨਾਲ ਬਹੁਤ ਜ਼ਿਆਦਾ ਫਰਕ ਪੈ ਜਾਂਦਾ, ਇੱਕ ਕਬੂਤਰ ਨਾਲ ਬੜਾ ਫਰਕ ਪੈ ਜਾਂਦਾ। ਅਤੇ ਮਾਸ਼ਾਅੱਲਾ ਬਹੁਤ ਪਿਆਰਾ ਸ਼ੌਕ, ਅਤੇ ਦੂਸਰੇ ਕਬੂਤਰਾਂ ਦਾ ਵੀ ਆਪਣਾ ਸ਼ੌਕ ਕਰੀਏ ਕਰਵਾਉਂਦੇ ਤੁਹਾਨੂੰ ਇਸ ਵਾਰ, ਇੱਥੇ ਲੈ ਆਉਂਦਾ, ਇੱਥੇ ਲੈ ਆਓ, ਇੱਥੇ ਲੈ ਆਓ। ਮਾਸ਼ਾਅੱਲਾ ਜੀ ਕਬੂਤਰ ਨੇ ਜਿਹੜੇ ਕਿ ਬਾਜ਼ੀਆਂ ਨਵੇਂ ਪਰਵਾਜ਼ ਰਹੇ ਨੇ, ਬਹੁਤ ਹੀ ਖੂਬਸੂਰਤ ਕਬੂਤਰ ਨੇ। ਅਗਰ ਦੇਖਿਆ ਜਾਏ ਤਾਂ ਅਕਸਰ ਲੋਕਾਂ ਨੇ ਇਸ ਤਰ੍ਹਾਂ ਦੇ ਪਰਿੰਦੇ ਜੋੜੇ ਵਾਲੇ ਵਿੱਚ ਲਗਾਏ ਹੁੰਦੇ ਨੇ, ਮਾਦੀਆਂ ਵਗੈਰਾ, ਨਰ ਵਗੈਰਾ ਜੋੜਿਆਂ 'ਚ ਯੂਜ਼ ਹੋ ਰਹੇ ਹੁੰਦੇ ਨੇ ਜ਼ਿਆਦਾ। ਅਤੇ ਸਾਈਡ 'ਤੇ ਛੱਤ ਹੋਣ ਦਾ ਵੀ ਮਕਸਦ ਹੁੰਦਾ ਕਿ ਬੰਦਾ ਅੱਛੇ ਕਬੂਤਰ ਛੱਡ ਲੈਂਦਾ, ਅੱਛੇ ਕਬੂਤਰਾਂ ਨਾਲ ਅੱਛੇ ਸ਼ੌਕ ਹੋ ਜਾਂਦਾ। ਇਹ ਕਬੂਤਰ ਜੀ ਮੈਂ ਜਦੋਂ ਆਇਆ ਮੈਂ ਉਦੋਂ ਦੇਖ ਰਿਹਾ ਸਾਂ, ਬਹੁਤ ਹੀ ਅੱਛਾ ਕਬੂਤਰ ਲੱਗਿਆ ਮੈਨੂੰ, ਠੀਕ ਹੈ। ਇਹ ਦੇਖੋ ਜੀ, ਇਸ ਕਬੂਤਰ ਦੀ ਭੈਣ ਨਹੀਂ ਬੈਠੀ ਹੈ, ਉਹਦੇ ਆਈਜ਼ ਰਿੰਗ ਚੈੱਕ ਕਰੋ ਮਾਸ਼ਾਅੱਲਾ, ਬਹੁਤ ਹੀ ਖੂਬਸੂਰਤ ਪਰਿੰਦਾ। ਇਹ ਪਰਿੰਦੇ ਆ ਉਡਾ ਰਹੇ ਨੇ, ਅਤੇ ਇਹਨਾਂ ਦੀ ਹੋਮ ਬਰੀਡ ਹੈ, ਠੀਕ ਹੈ, 007। ਹਾਂਜੀ, 007, ਹਾਂਜੀ। ਮਾਸ਼ਾਅੱਲਾ ਜੀ ਬਹੁਤ ਹੀ ਅੱਛੇ ਪਰਵਾਜ਼ੀ ਕਬੂਤਰ ਨੇ, ਮੀਆਂ ਸਾਹਿਬ ਦੇ ਕਬੂਤਰਾਂ ਦੀ ਹੈ ਬਣੇ ਹੋਏ ਨੇ ਕਬੂਤਰ, ਮੀਆਂ ਸਾਹਿਬ ਵਾਲੇ ਕਬੂਤਰਾਂ ਦੇ ਵਿੱਚੋਂ, ਅਤੇ ਨਾਲ ਚੌਧਰੀ ਵਾਲੇ ਕਬੂਤਰਾਂ ਦਾ ਟੱਚ ਦਿੱਤਾ ਇਹਨਾਂ ਨੇ, ਠੀਕ ਹੈ। ਇਹਦੇ ਯਾਨੀ ਕਿ ਜਿਹੜੀ ਭੈਣ ਨਹੀਂ ਬੈਠੀ ਬਾਜ਼ੀ ਹੈ ਜੀ? ਹਾਂਜੀ, ਭੈਣ ਇਹਦੀ ਜੀ, ਭੈਣ ਉੱਡੀ ਸੀ ਬਾਜ਼ੀ 'ਚ, ਉਹ ਬਾਜ਼ੀ 'ਚ ਨਹੀਂ ਬੈਠੀ, ਬੱਦਲ ਹਨੇਰੀ 'ਚ ਰਹਿ ਗਈ ਹੈ। ਵੇਖੋ ਕਿੱਡਾ ਮਾਸ਼ਾਅੱਲਾ, ਬਹੁਤ ਹੀ ਪਿਆਰੇ ਆਈਜ਼ ਵੀ ਉਹਨਾਂ ਦੇ, ਠੀਕ ਹੈ ਜੀ। ਇੱਥੇ ਇਲਾਕੇ ਜਿਹੜਾ ਕਬੂਤਰ ਬੱਚਾ ਫਸ ਜਾਂਦਾ, ਦੇ ਹੀ ਕੋਈ ਨਹੀਂ ਰਹਿੰਦਾ ਕਬੂਤਰ। ਮਾਸ਼ਾਅੱਲਾ ਕਿੱਡਾ ਬਹੁਤ ਹੀ ਪਿਆਰਾ ਕਬੂਤਰ ਆ, ਤੁਸੀਂ ਦੇਖੋ ਸ਼ੌਕ ਕਰੋ ਇਹਦਾ, ਠੀਕ ਹੈ ਜੀ। ਇਹ ਕਬੂਤਰ ਅਸੀਂ ਸਿਰਫ ਟਾਈਮ ਓਵਰ ਹੋਣ ਦੀ ਵਜ੍ਹਾ ਤੋਂ ਨਹੀਂ ਪਾ ਰਹੇ, ਇਹਦਾ ਭਰਾ ਉਹ ਪਾ ਰਹੇ ਸੀ ਭਾਜੀ। ਹਾਂ ਜੀ, ਇਹਦਾ ਭਰਾ ਇੱਕ ਬਾਜ਼ੀਆਂ 'ਚ ਉੱਡ ਰਿਹਾ, ਟਾਈਮ ਓਵਰ ਹੋ ਜਾਂਦਾ ਜੀ ਇਸ ਕਬੂਤਰ ਦਾ, ਜਿੰਦੀ ਵਜ੍ਹਾ ਤੋਂ ਬਾਜ਼ੀਆਂ 'ਚ ਨਹੀਂ ਪਿਆ ਕਬੂਤਰ। ਜਿਵੇਂ ਕਿ ਦਨਾਨ ਭਾਈ ਤੁਹਾਨੂੰ ਦੱਸ ਰਹੇ ਨੇ, ਮੌਸਮ ਖਰਾਬ ਦੀ ਵਜ੍ਹਾ ਤੋਂ ਅਸੀਂ ਕਬੂਤਰ ਜਿਹੜੇ ਰੋਕ ਦਿੱਤੇ ਨਹੀਂ ਪਾਏ, ਵੱਡੇ ਕਬੂਤਰ ਰੋਕ ਦਿੱਤੇ ਨੇ। ਕਬੂਤਰਵਾਦਾਂ ਦਾ ਜੀ ਮਨ ਖਰਾਈ ਜਾਂਦਾ ਕਿ ਅੱਛੇ ਕਬੂਤਰ ਬਾਜ਼ੀਆਂ 'ਚ ਲਗਾਈਏ, ਅੱਛੇ ਕਬੂਤਰ ਉਡਾਈਏ, ਠੀਕ ਹੈ, ਅਤੇ ਉਹ ਕਬੂਤਰ ਫਿਰ ਨਹੀਂ ਬਾਜ਼ੀਆਂ 'ਚ ਪੈਂਦੇ। ਬੜਾ ਇਸ ਚੀਜ਼ ਦਾ ਵੀ ਮਸਲਾ ਕਬੂਤਰਵਾਦਾਂ ਦਰਪੇਸ਼ ਆਇਆ, ਕਿ ਕਿਉਂਕਿ ਅਕਸਰ ਔਕਾਤ ਬਹੁਤ ਬਹੁਤ ਅੱਛੇ ਦੋਸਤ ਆ ਬਾਪ ਨੇ ਜਿਹੜਾ ਸ਼ੌਕ ਕਰਦੇ ਨੇ, ਉਹਨਾਂ ਨੇ ਇਹੀ ਚੀਜ਼ ਆਖੀ ਕਿ ਸ਼ਾਹ ਜੀ ਸ਼ੌਕ ਜਿਹੜਾ ਨਾ ਸਹੀ ਤਰੀਕੇ ਨਾਲ ਕਰਨੀ ਪੈਣਾ। ਉਹਨੇ ਬਹੁਤ ਅੱਛਾ ਕਬੂਤਰ ਮੇਰੇ ਹੱਥ 'ਚ, ਇਹਨੂੰ ਮੈਂ ਪਕੜ ਕੇ ਸ਼ੌਕ ਕਰ ਰਿਹਾ ਵਾਂ, ਅਤੇ ਬਹੁਤ ਹੀ ਅੱਛਾ ਪਰਵਾਜ਼ੀ ਕਬੂਤਰ, ਅਤੇ ਤੁਹਾਨੂੰ ਪਰਵਾਜ਼ੀ ਕਬੂਤਰ ਦੂਸਰਿਆਂ ਦਾ ਵੀ ਸ਼ੌਕ ਕਰਵਾਉਂਦੇ ਹਾਂ ਮਾਸ਼ਾਅੱਲਾ। ਤਕਰੀਬਨ ਬਹੁਤ ਹੀ ਅੱਛਾ ਸ਼ੌਕ ਹੈਗਾ ਦਨਾਨ ਭਾਈ ਦਾ, ਪਰਿੰਦਿਆਂ ਦੇ ਖੂਬਸੂਰਤੀ ਦੇ ਲਿਹਾਜ਼ ਨਾਲ ਦੇਖਿਆ ਜਾਵੇ, ਪਰਿੰਦਿਆਂ ਨੂੰ ਵੈਸੇ ਦੇਖਿਆ ਜਾਵੇ, ਠੀਕ ਹੈ, ਮਾਸ਼ਾਅੱਲਾ ਹਰ ਲਿਹਾਜ਼ ਨਾਲ ਪਰਿੰਦੇ ਇਹਨਾਂ ਦੇ ਬਹੁਤ ਖੂਬਸੂਰਤ ਨੇ। ਅਤੇ ਦਨਾਨ ਭਾਈ ਸ਼ੌਕ ਕਰਵਾਓ ਤੇਰਾ ਦੋਸਤਾਂ ਨੂੰ, ਮਾਸ਼ਾਅੱਲਾ ਜੀ ਆਹ ਕਬੂਤਰ ਦੇਖੋ, ਠੀਕ ਹੈ,
ਅਦਨਾਨ ਭਾਈ ਦੇ ਨਾਲ ਮੈਂ ਆਪ ਹੀ ਸ਼ੋਅ ਕਰਵਾ ਰਹੇ ਤੇ ਤੁਸੀਂ ਪੰਦੇ ਇਹਨਾਂ ਦੇ ਵਿੱਚ ਸ਼ਾਇਦ ਦੋ ਭਰਾ ਨਹੀਂ ਅਸੀਂ ਪਾਏ ਭਾਈ ਇਹਨਾਂ ਦੇ ਜੀ ਬਾਜ਼ੀਆਂ 'ਚ ਨਹੀਂ ਪਾ ਸਕੇ ਕਬੂਤਰ ਬਹੁਤ ਹੀ ਅੱਛੇ ਕੈੜੀ ਕਬੂਤਰ ਨੇ ਸਾਡੇ ਕੋਲ ਇਸ ਤਰ੍ਹਾਂ ਦੇ ਸੇਲ ਵਾਸਤੇ ਕਬੂਤਰ ਬਹੁਤ ਜ਼ਿਆਦਾ ਹੁੰਦੇ ਨੇ ਕਿਉਂਕਿ ਉਹ ਲੋਕ ਜੋੜਿਆਂ 'ਚ ਲਗਾਉਂਦੇ ਨੇ ਅਤੇ ਇਹਨਾਂ ਨੂੰ ਉਡਾਏ ਨੇ ਬਹੁਤ ਹੀ ਖੂਬਸੂਰਤ ਸ਼ੌਕ ਕੀਤਾ ਹੋਇਆ ਅਦਨਾਨ ਭਾਈ ਨੇ ਅਤੇ ਆਹ ਵੀ ਸ਼ੌਕ ਦੇਖੋ ਤਰ੍ਹਾਂ ਮੈਂ ਤਕਰੀਬਨ ਤੁਹਾਨੂੰ ਦਿਖਾਉਣਾ ਠੀਕ ਹੈ ਜੀ ਟੈਡੀ ਚਿੱਟੇ ਮੱਥਿਆਂ ਦੇ ਠੀਕ ਹੈ ਬਹੁਤ ਹੀ ਪਿਆਰਾ ਸ਼ੌਕ ਹੈ ਜੀ ਅਦਨਾਨ ਭਾਈ ਦਾ ਮਾਸ਼ਾਅੱਲਾ ਪਸੰਦ ਆਇਆ ਜੀ ਸ਼ੌਕ ਇਹ ਭਰਾ ਇਹਨਾਂ ਦਾ ਤੀਸਰਾ ਅਤੇ ਸਾਰੇ ਦੋਸਤਾਂ ਨੂੰ ਪਸੰਦ ਆਉਂਦਾ ਹੋਏਗਾ ਇਹ ਉਹਨਾਂ ਦਾ ਭਰਾ ਹੈ ਜੀ ਜਿਹਨੂੰ ਰੰਗ ਲੱਗਾ ਹੋਇਆ ਜਿਹੜੇ ਤੁਹਾਨੂੰ ਇਹ ਬਾਜ਼ੀ 'ਚ ਨਹੀਂ ਪਾਇਆ ਜੀ ਇਹਨਾਂ ਖੇਤਰ ਦੇ ਵਿੱਚ ਬਾਜੀਏ ਉਦੋਂ ਬਹਿੰਦਾ ਰਿਹਾ ਰਾਤ ਨੂੰ ਸਾਡੇ ਕੋਲ ਅਸੀਂ ਬਾਜ ਮਸਲਾ ਬਣ ਕੇ ਨਹੀਂ ਬਾਜੀਆਂ ਚੇਤਰ ਵਾਲੀਆਂ ਡਾਲ ਸਕੇ ਛੱਤ ਬੰਦ ਰਹੀ ਸਾਡੀ ਚੇਤਰ ਦੇ ਵਿੱਚ ਦੇਖੋ ਜੀ ਮਾਸ਼ਾਅੱਲਾ ਬਹੁਤ ਹੀ ਅੱਛੇ ਕਬੂਤਰ ਨੇ ਦਾਨੀ ਭਾਈ ਦੇ ਅਤੇ ਕਾਸਟਮ ਕਬੂਤਰ ਵੇਖੋ ਨਾ ਥੱਲੇ ਉਤਰ ਰਹੇ ਨੇ ਖੁਰਾਕ ਖਾਣ ਵਾਸਤੇ ਤਾਂ ਜਿਵੇਂ ਉਹਨਾਂ ਦਾ ਰੂਟੀਨ ਵਾਈਜ਼ ਉਹਨਾਂ ਨੂੰ ਕਰਦੇ ਨੇ ਅਤੇ ਤਕਰੀਬਨ ਲਾਈਨ ਵਾਈਜ਼ ਹੀ ਗੁੱਡੇ ਛੁੱਡੇ ਬਣੇ ਨੇ ਇਹਨਾਂ ਦੇ ਇਹਨਾਂ ਨੂੰ ਅੰਦਰ ਹੀ ਬੈਠਿਆ ਤਾਂ ਤਾਈ ਭਾਈ ਮੈਂ ਅੰਦਰ ਕੈਮਰਾ ਮਾਰ ਦਿੰਦਾ ਹਾਂ ਇਹਨਾਂ ਨੂੰ ਵੀ ਅੰਦਰ ਕਰ ਦਿਓ ਤੱਕ ਪਰਵਾਜੀ ਕਬੂਤਰ ਜਿਹੜੇ ਨਾ ਅੰਦਰ ਇੱਕੋ ਸਾਈਡ 'ਚ ਦਿਖਾ ਦਿੰਦੇ ਅੰਦਰ ਤਰ੍ਹਾਂ ਖੁੱਲ੍ਹੇ ਛੁੱਲੇ ਹੋਰ ਤਰ੍ਹਾਂ ਠੀਕ ਹੋ ਕੇ ਡਰ ਦਿੰਦੇ ਇਹਨਾਂ ਨੂੰ ਰੰਗ ਲੱਗੇ ਜੀ ਕਬੂਤਰ ਇਹਨਾਂ ਦੇ ਜਿਹੜੇ ਬਾਜ਼ੀਆਂ ਬੂਜ਼ੀਆਂ ਦੇ ਵਿੱਚ ਰਹੇ ਨੇ ਠੀਕ ਹੈ ਖੁਰਾਕੇ ਲੱਗੇ ਹੋਏ ਕਬੂਤਰ ਨੇ ਜਾਂ ਦੂਸਰੇ ਰੰਗ ਲੱਗੇ ਰੰਗ ਲੱਗੇ ਨੇ ਬਾਜ਼ੀਆਂ ਬੂਜ਼ੀਆਂ 'ਚ ਪਏ ਆ ਅਤੇ ਜਿਹਨੂੰ ਰੰਗ ਨਹੀਂ ਲੱਗੇ ਬਾਜ਼ੀਆਂ 'ਚ ਨਹੀਂ ਉੱਡਿਆ ਠੀਕ ਹੈ ਅਤੇ ਲੇਕਿਨ ਮੇਨ ਕਬੂਤਰ ਨੇ ਦਨਾਨ ਭਾਈ ਦੇ ਬਹੁਤ ਹੀ ਅੱਛੇ ਮਾਸ਼ਾਅੱਲਾ ਪਿਆਰੇ ਖੂਬਸੂਰਤ ਬਰਡਸ ਨੇ ਆਹ ਸਾਰੇ ਪਰਵਾਜ਼ੀ ਕਬੂਤਰ ਨੇ ਇਹਨਾਂ ਦੇ ਠੀਕ ਹੈ ਜੀ ਤੁਹਾਨੂੰ ਮੈਂ ਸ਼ੌਕ ਇਸ ਲਈ ਕਰਵਾ ਰਿਹਾ ਸਾਰਿਆਂ ਦਾ ਕਿ ਇੱਕ ਇੱਕ ਕਰਕੇ ਬਹੁਤ ਟਾਈਮ ਹੋ ਜਾਂਦਾ ਕਬੂਤਰ ਦਿਖਾਉਂਦੇ ਦਿਖਾਉਂਦੇ ਵੀ ਦੂਸਰੀ ਛੱਤਾਂ 'ਤੇ ਵੀ ਵਿਜ਼ਿਟ ਡੇ ਆਪਣਾ ਅਤੇ ਇਨਸ਼ਾਅੱਲਾ ਤਮਾਮ ਛੱਤਾਂ ਦਾ ਜਿਹੜੇ ਪੰਜ ਛੱਤਾਂ ਨੇ ਸ਼ੇਖੂਪੁਰੇ ਦੀਆਂ ਪਹਿਲੀ ਦਾ ਤਾਂ ਵਿਜ਼ਿਟ ਹੋ ਰਿਹਾ ਅਤੇ ਇਨਸ਼ਾਅੱਲਾ ਦੂਸਰੀ ਛੱਤਾਂ ਦਾ ਤੁਸੀਂ ਵਿਜ਼ਿਟ ਇਨਸ਼ਾਅੱਲਾ ਤਮਾਮ ਦੋਸਤਾਂ ਨੂੰ ਕਰਵਾਵਾਂਗੇ ਅਤੇ ਲਾਈਵ ਰਹੀਏਗਾ ਸਾਡੇ ਨਾਲ ਅਤੇ ਮਾਸ਼ਾਅੱਲਾ ਹੁਣ ਦੂਸਰੇ ਕਬੂਤਰਾਂ ਦਾ ਵੀ ਸ਼ੌਕ ਕਰਨੇ ਆ ਅਤੇ ਨਾਲ ਕਰਵਾਉਂਦੇ ਵੀ ਆ ਇਹਦਾ ਛੱਤ ਦਾ ਵਿਊ ਤਮਾਮ ਦੋਸਤਾਂ ਦੇ ਨਾਲ ਅਤੇ ਕਬੂਤਰ ਮਾਸ਼ਾਅੱਲਾ ਤਮਾਮ ਦੋਸਤਾਂ ਨੂੰ ਵਿੱਚ ਕੋਈ ਆਪਣਾ ਜਿਹੜਾ ਅੱਛੇ ਅੱਛੇ ਕਬੂਤਰ ਨੇ ਉਹ ਤੁਹਾਨੂੰ ਨਾਲ ਸ਼ੌਕ ਕਰਵਾਉਂਦੇ ਆ ਉੱਧਰ ਵੀ ਤਾਂ ਨਹੀਂ ਭਾਈ ਉੱਡਣ ਵਾਲੇ ਨੇ ਸਾਰੇ ਠੀਕ ਹੈ ਚੱਲ ਮੋਬਾਈਲ ਲੈ ਕੇ ਜਾਂਦੇ ਹਾਂ ਤੁਹਾਨੂੰ ਨਾਲ ਨਾਲ ਸ਼ੌਕ ਵੀ ਕਰਾਉਂਦੇ ਹਾਂ ਆ ਖੁੱਲ੍ਹਿਆ ਤਾਂ ਨਹੀਂ ਭਾਈ ਹਾਂ ਦੇਖੋ ਜੀ ਇਹਨਾਂ ਦੇ ਜੀ ਬਹੁਤ ਹੀ ਅੱਛੇ ਕਮਾਲ ਕਬੂਤਰ ਨੇ ਸਾਰੇ ਪ੍ਰਵਾਸੀ ਕਬੂਤਰ ਠੀਕ ਹੈ ਜੀ ਅਤੇ ਇਹ ਕਬੂਤਰ ਤਾਂ ਦੇਖਦੇ ਜਾਈਏਗਾ ਠੀਕ ਹੈ ਤਾਦਾਦ ਜ਼ਿਆਦਾ ਕਬੂਤਰਾਂ ਦੀ ਜਿਹਦੀ ਆ ਤਾਂ ਦਿਖਾਉਣੇ ਜਿਹੜਾ ਨਾ ਥੋੜ੍ਹਾ ਹੁੰਦਾ ਤਮਾਮ ਦੇ ਤਮਾਮ ਕਬੂਤਰ ਇਹਨਾਂ ਦੇ ਪੱਕੇ ਕਬੂਤਰ ਨੇ ਜੀ ਆਪਣੇ ਬਾਜ਼ੀਆਂ ਬੂਜ਼ੀਆਂ ਦੀ ਤਿਆਰੀਆਂ ਦੇ ਵਿੱਚ ਅੱਗੋਂ ਇਨਸ਼ਾਅੱਲਾ ਵਿਸਾਖ ਚੇਤਰ ਦੀਆਂ ਤਿਆਰੀਆਂ ਸ਼ੇਰੀਆਂ ਸ਼ੁਰੂ ਕਰਨਗੇ ਆਪਣੀਆਂ ਆਗਾਜ਼ ਕਰਨਗੇ ਸਾਰੇ ਜਿਹੜੇ ਵੱਡੇ ਕੋਲ ਰੁਕੇ ਹੋਏ ਨੇ ਕੋਟ ਕਟਾ ਜਿਹੜੇ ਬੱਚੇ ਸਨ ਜਿਹੜੇ ਵੱਡੇ ਹੋਏ ਨੇ ਹਾਂਜੀ ਮਾਸ਼ਾਅੱਲਾ ਬਹੁਤ ਜ਼ਬਰਦਸਤ ਜੀ ਬਹੁਤ ਜ਼ਬਰਦਸਤ ਹਾਂ ਜੀ ਬਹੁਤ ਹੀ ਪਿਆਰਾ ਸ਼ੌਕ ਅਦਨਾਨ ਭਾਈ ਦਾ ਕਲਪੀ ਡੋਗਰਾਂ ਤੋਂ ਅਤੇ ਕਲਪੀ ਡੋਗਰਾਂ ਦੀ ਮਾਂ ਤਕਰੀਬਨ ਇਹੀ ਛੱਤ ਜਿਹੜੀ ਸ਼ੇਖੂ ਭਰੇਸੇ ਲੈਂਦੀ ਹੈ ਵੱਡੇ ਕੱਪਾਂ ਦੇ ਵਿੱਚ ਠੀਕ ਹੈ ਅਤੇ ਸ਼ੌਕ ਵੀ ਮਾਸ਼ਾਅੱਲਾ ਉਹਨਾਂ ਦਾ ਬਹੁਤ ਅੱਛਾ ਦੂਸਰੀ ਛੱਤਾਂ ਦੇ ਨਾਲੋਂ ਨਿਸਬਤਨ ਅਗਰ ਦੇਖਿਆ ਜਾਵੇ ਤਾਂ ਬਹੁਤ ਹੀ ਅੱਛਾ ਸ਼ੌਕ ਕਰਦੇ ਨੇ ਬਹੁਤ ਹੀ ਅੱਛੇ ਲੈਵਲ ਦਾ ਫਿਰ ਇਨਾਮਾਂ ਦੇ ਵਿੱਚ ਵੀ ਆਉਂਦੇ ਨੇ ਬਹੁਤ ਅੱਛੀ ਗੇਮ ਦੇ ਨਾਲ ਨਾਲ ਅਤੇ ਮਾਸ਼ਾਅੱਲਾ ਬਹੁਤ ਹੀ ਜ਼ਬਰਦਸਤ ਸ਼ੌਕ ਵੇਖਣ ਨੂੰ ਮਿਲਿਆ ਤਮਾਮ ਦੋਸਤਾਂ ਨੂੰ ਉਮੀਦ ਹੈ ਕਿ ਤਮਾਮ ਦੋਸਤਾਂ ਨੂੰ ਸ਼ੌਕ ਪਸੰਦ ਆਇਆ ਹੋਏਗਾ ਅਤੇ ਇਹਨੂੰ ਹੋਰ ਮਜ਼ੀਦ ਅੱਛੇ ਤਰੀਕੇ ਨਾਲ ਕਰਨ ਵਾਸਤੇ ਜਸਤਜੂ 'ਚ ਰਹੋ ਠੀਕ ਹੈ ਇੱਕ ਦੂਸਰੇ ਦੇ ਨਾਲ ਸ਼ੌਕ ਕਰਦੇ ਰਹੋ ਅਤੇ ਅਦਨਾਨ ਭਾਈ ਆਪਣਾ ਕੋਈ ਫੇਵਰੇਟ ਪਰਿੰਦਾ ਜਿਹੜਾ ਉਹ ਦਿਖਾਉਣ ਲੱਗੇ ਨਾ ਸਾਨੂੰ ਇਹ ਕਬੂਤਰ ਜਿਹੜਾ ਅਸੀਂ ਪਹਿਲੀਆਂ ਫੜਕਾਂ ਦੇ ਵਿੱਚ ਹੀ ਰੋਕ ਦਿੱਤੇ ਸੀ ਅੱਛਾ ਅੱਛਾ ਜ਼ਬਰਦਸਤ ਘਰ ਦਾ ਜੀ ਤੁਹਾਨੂੰ ਹਾਂਜੀ ਘਰ ਦਾ ਠੀਕ ਹੈ ਮਾਸ਼ਾਅੱਲਾ ਇਹਦੇ 'ਚ ਦੂਸਰੇ ਬੰਦਿਆਂ ਵਾਲੇ ਝੂਠ ਨਹੀਂ ਹੈਗੇ ਜਿਹੜੇ ਬੰਦੇ ਝੂਠ ਬੋਲ ਕੇ ਕਹਿੰਦੇ ਨੇ ਆਹ ਲਿਆ ਕੇ ਹਜ਼ਾਰ ਰੁਪਈਏ ਪਾਰ ਦੇ ਮੁੜ ਕੇ ਸਾਰੇ ਕਹਿਣੇ ਜੀ ਸਾਡੇ ਘਰ ਦੇ ਘਰ ਦੇ ਨੇ ਬਿਲਕੁਲ ਜੀ ਇਹਲਾ ਦੀ ਮਿਹਰਬਾਨੀ ਤਕਰੀਬਨ ਅੱਜ ਇਹਨਾਂ ਨੂੰ ਰੰਗ ਲੱਗੇ ਨੇ ਵਿੱਚ ਕਬੂਤਰ ਇਸ ਵਾਰੀ ਨੇਰੀਆਂ ਜੀ ਆ ਗਏ ਨੇ ਬੰਦਿਆਂ ਦੇ ਤਕਰੀਬਨ ਜੀ ਸਾਰੇ ਉੱਡਣ ਵਾਲੇ ਕਬੂਤਰ ਨੇ ਮਾਸ਼ਾਅੱਲਾ ਬਹੁਤ ਹੀ ਅੱਛੇ ਤਕਰੀਬਨ ਅੱਛੀਆਂ ਪਰਵਾਜ਼ਾਂ ਦੇ ਵਿੱਚ ਨਾਲ ਰੁਕੇ ਹੋਏ ਕਬੂਤਰ ਨੇ ਠੀਕ ਹੈ ਜੀ
بچے ہوں پڑے جی جی. تی پینتی ہے ماشاء اللہ بہت ہی اچھا شوق ہے جی. تو امید ہے کہ جی تمام بھراواں پسند آیا ہوگا شوق. تو ساری ویڈیو نو لائک تو کمنٹ اور شیئر ضرور کریا جی تاکہ سا بھی حوصلہ افزائی ہو سکے سارے شوق کی. تو شوق اس طرح تمہیں دکھا رہا کریے. تو شیخوپورہ کی مزید چھتاں جڑیاں نے ان شاء اللہ اتنے ویو ہونا جا نال وزٹ ہوئے گا تو میرے نال لائیو رہی رہا جی. ٹھیک ہے جی. آج چھت کا مناظر ایک دفعہ تمہیں دکھاتا چلاں کہ لوگوں طرح وڈیاں وڈیاں چھتاں نہیں ہے مختصر جی چھوٹی جی چھت ہے. تو حویلی کبوتر نے تو دیکھ لو ماشاء اللہ شیخوپورے کی تمام وڈیاں چھتاں جڑیاں ہیں بہت بہت خوبصورت چھتاں انہوں نے بہت ہی اچھی پوزیشن حاصل کی ہے. تو اپنے محنت کے حاصل کی انہوں نے ماشاء اللہ بڑی محنت کرتے ہیں ایک ٹیم ورک کے نال پھر انہوں اچھے طریقے کبوتروں سنبھال کے نال اس طرح ہی شوق ہوں ٹیم ورک کے نال کامیابی حاصل ہوں. تو اس طرح تمام دوستوں اگر کوشش کہ سارے ٹیم ورک کے نال شوق کریا کرو مل جل کے شوق کریا کرو تاکہ اللہ پاک تمہیں کامیابیاں نال سران. ٹھیک ہے جی. تو اپنا پوزیشن چینج ہی رہو. تو تمام دوستوں واسطے دعا گوا کہ انہوں کا جنہ شوق خراب ہوا اللہ پاک انہوں نے شوق کو پھر دوبالا کرے. تو اجازت چاہوں تمام دوستوں تو اللہ پاک تمام دوستوں کو مان چ رکھے جی. خدا حافظ.